ਦੂਜਾ ਕਿਹੜਾ CRP। ਇਹ ਮਣਕੇ ਦੇ ਜੋੜ ਚ ਇਹਦਾ ਪਤਾ ਕੀ ਹੁੰਦਾ ਜੀ, ਇਹਨੂੰ ਵੈਸੇ ਡਿਸਕਲੋਡ ਵੀ ਕਹਿੰਦੇ ਆ, ਇਹਨੂੰ ਨਾੜ ਬਲੌਕ ਵੀ ਕਹਿੰਦੇ ਆ, ਇਹਨੂੰ ਕਹਿੰਦੇ ਮਣਕਾ ਜਿਹਾ ਲਿਖਿਆ। ਇਹ ਆਪਣੇ ਮਣਕੇ ਵਿੱਚ ਨਾ ਗੈਪ ਘਟ ਜਾਂਦਾ ਦੋ ਮਣਕੇ ਦੇ ਆਪਸ ਵਿੱਚ। ਤੁਹਾਡੇ ਜਿਹੜਾ ਹੈਗਾ L4 L5 ਤੇ S1 ਤੁਹਾਡੇ ਤਿੰਨਾਂ ਮਣਕਿਆਂ ਨੂੰ ਇਹਦੇ ਨਾਲ ਜਿਹੜੇ ਹੋਏ ਪਏ ਆ। ਸੱਟ ਲੱਗੀ ਸੀ ਹਾਂ ਬੜੀ ਪੁਰਾਣੀ ਸੀ ਤਿੰਨਾਂ ਦਾ ਅਸਰ ਜਾ ਰਿਹਾ ਮਣਕੇ ਕੀ ਗੱਲ ਕਰਨਾ ਠੀਕ ਇਹਨਾਂ ਚੱਕ ਰਹੇ ਹਾਂਜੀ ਹਾਂ। ਸੋਨਾ ਭਾਈ ਤੁਸੀਂ ਮੰਜੇ ਤੇ ਯਾਰ ਪੇਟ ਤੇ ਜਾਂ ਪੱਟੇ ਕਰਾ ਪਿਆ ਜੀ ਮਤਲਬ ਦੂਜੇ ਜੇ ਬੈਠਦੇ ਤਾਂ ਪੱਟੇ ਜਾਵਾ ਉਹ ਤੇ ਨਹੀਂ ਪੈਣਾ। ਮੰਜੇ ਦਲਾਈ ਖਾ ਗਏ। ਹਾਂਜੀ ਹਾਂ ਇਹ ਵਾਰੇ ਵਾਲਾ ਸਿਸਟਮ ਹਾਂਜੀ ਵਾਲਾ ਤਾਂ ਉਹ ਚੀਜ਼ ਹੁੰਦੀ ਆ ਹੈ ਵਾਲਾ ਪਰ ਬੈਕਅਪ ਪੰਪ ਇਹਨੂੰ ਕਾਹ ਨੋਟ ਹੈ ਥੱਲੇ ਕਰਾਂ ਨਹੀਂ ਕੋਈ ਗੱਲ ਨਹੀਂ। ਇੱਥੇ ਜਾ ਸਾਈਡ ਤੇ ਸਾਰਾ ਤੇ ਮੈਂ ਅਗਲੀ ਲਾਉਣਾ ਪੈਣਾ ਪੱਟੇ ਜਿੱਥੇ ਲਾਉਣਾ ਪਿਆ ਹੁਣ ਮੈਂ ਕੱਪ ਲਾਉਣਾ ਪਿਆ ਤੁਹਾਡੇ ਨੂੰ ਇਸ ਥਾਂ ਦੇ ਵਿੱਚ ਸਾਈਡ ਤੇ ਕਿਤੇ ਰੋਕ ਕੇ ਦਿੰਦਾ ਜਿਹੜੀ ਸਾਈਡ ਤੋਂ ਪੀੜ ਜਾਂਦੀ ਹੈ ਨਾ ਉਹ ਪੀੜ ਜਾਂਦੀ ਆ ਇੱਥੋਂ ਨਾੜ ਜਿਹੜੀ ਟੁੱਟੀ ਗਈ ਆ ਉਹ ਨਾੜ ਸਾਰੀ ਦਰਦ ਕਰਦੀ ਆ ਤਾਂ ਜ਼ਿਆਦਾ ਸਾਈਡ ਤੋਂ ਦਰਦ ਹੁੰਦੀ ਹੈ। ਹਾਂਜੀ ਹਾਂਜੀ ਤੁਸੀਂ ਬੇਫਿਕਰ ਰਹੋ ਆਉਂਦੇ ਵਾਰ ਤੁਹਾਡੀ ਜਿਹੜੀ ਸਾਈਡ ਦਰਦ ਹੁੰਦੀ ਹੈ ਹੱਡੀ ਹੋਊਗੀ। ਮੈਂ ਤਾਂ ਚੌਂਕ 20 ਸਾਲ ਹੋ ਗਏ ਚੌਂਕ ਨਹੀਂ ਹੋਈ ਜੀ। ਦੁਬਾਰਾ ਤੇ ਮਨ ਕੱਟ ਜਾਂਦਾ ਇੱਕ ਵਾਰੀ 30% ਬੈਕ ਹੁੰਦਾ ਹੁੰਦਾ ਜੀ 30% ਇੱਕ ਵਾਰੀ ਵਾਪਸ ਜਾਂਦਾ ਹੁੰਦਾ 30%। ਜੇ ਮੰਨ ਲਓ ਆਪਾਂ 100% ਚੱਕਦਾ ਨਾ ਤੇ 70% ਫਰਕ ਪੈਂਦਾ 30% ਐਕਟਿਵ ਪਾਊਗਾ ਜਿਹੜਾ ਹੈਗਾ। ਮੇਰੇ ਕੋਲ ਪ੍ਰੋਬਲਮ ਹੋ ਰਹੀ ਹੈ। ਲਓ ਕਿ ਜਿਹੜਾ ਪਾਸਾ ਲਓ ਮੇਰੇ ਨੂੰ ਕਰਕੇ ਪਾਸਾ ਲੈ ਕੇ ਪਹਿਲਾਂ ਲੱਤਾਂ ਲਗਾਇਓ ਫੇਰ ਹਾਂਜੀ ਬਹੁਤ ਬਾਸ ਜੋ ਤੁਸੀਂ ਘਰੇ ਉੱਠਣਾ ਨਾ ਇਵੇਂ ਉੱਠਣਾ ਜਦੋਂ ਪੈਣਾ ਉਦੋਂ ਪਹਿਲਾਂ ਪਾਸੇ ਪਰਨੇ ਲੇਟਣਾ ਲੱਤਾਂ ਬਾਅਦ ਚ ਮੰਜੇ ਪਰ ਕਰਨੀਆਂ ਤੇ ਕੋਸ਼ਿਸ਼ ਕਰਿਓ ਆ ਬੂਟ ਬਾੜ ਜੇ ਨਾ ਕਰੀ ਪਾਇਓ ਸਿਰ ਪਾਇਓ ਤੁਸੀਂ ਇਹਦੇ ਚ ਇੱਕ ਤਾਂ ਪੈਰਾਂ ਭਾਰ ਨਹੀਂ ਪੈਣਾ ਪੈਰਾਂ ਭਾਰ 20 ਸਾਲ 30 ਹੋ ਗਏ ਨੇ। ਅੱਛਾ ਬਸ ਇੱਕ ਪੈਰਾਂ ਭਾਰ ਨਹੀਂ ਪੈਣਾ ਚੌਕੜੀ ਨਹੀਂ ਮਾਰਨੀ ਪਲਾ ਨਹੀਂ ਮਾਰੀ ਦੀ ਪੌੜੀਆਂ ਨਹੀਂ ਚੜਨਾ ਉੱਚੀ ਸੀਟ ਤੇ